वेलकम टू हनी मैरिज ब्यूरो जी, हुकम करो। मैं अपनी कुड़ी वास्ते रिश्ता वेखण आई हां। करा देंगे रिश्ता जी, क्या तुहाडी कुड़ी दी पसंद की है? पास्ते पुसे खांदी है ज्यादा, बाकी जेड़ा कुछ मुंडा बना ले ओह खा लिया करो। मैं खाण दी गल नहीं कर रहा जी, मेरे कहने दा मतलब है तुहाडी कुड़ी नूं मुंडा किहो जिहा चाहिए जी, जेड़ा भी उहनूं हां कर दे जी। मतलब नो पर्टिकुलर चॉइस? ना जी ना। वेखो जी, वैसे है तां समाजिक कुरीति है, पर गल कर लेनी चाहीदी है। दाज दूज दा की सीन है? देखो जी, दाज तां असीं फुल देवांगे जी। एक होर गल है, असीं बचोले नूं भी पूरा दाज देणा। गल बणदी लगदी मैनूं तुहाडी। मुंडा है कि मेरी नजर किहो जिहा मुंडा है? मुंडे दा अपना मैरिज ब्यूरो है, सेटल। अच्छा, वड्डी गल है, एक्टर है, नाटक करदा है। दफा करो नाटकां नूं जी, असीं रामलीला करवाउणी है। तुसी मुंडे दी फोटो दिखाओ मैनूं। फोटो सेल्फी चलेगी? अजकल चलदी ओही है। मैं हुणे दिखा देना जी मुंडे दी फोटो। आ देखो जी, फोटो थोड़ा होर तरह लग रहा है, पर वेखन नूं बहुत ज्यादा सोहना है। मैनू तां इह वी पसंद है। थैंक यू। तुसी इदां करो, फिर बुला लो अपनी बेटी नूं। बुलाउणी कित्थों है, आ बाहर ही बैठी है। ओह, तुसी आप ही सद लो, मुंडिआं दे कहते छेती आउंदी है। मैडम जी, अंदर आ जाओ प्लीज। मैडम थोड़ा ध्यान नजर, टाइलां नवीं लवाईया। बेटे ये हमारा बह जाओ, वेखो जे कि एडजस्ट होंगे। हथों की हो गया? कुछ नहीं, वो चक्कर जा रहा बस। रिश्ता नहीं होना। क्यों नहीं होना? दरअसल मैनू हुण याद आया, मैं मंगलीक हाँ। लो फिर तो गल बन गई, मेरी कुड़ी भी मंगलीक है। नहीं नहीं, मैनू फिर याद आया, मैं मंगलीक नहीं, एक दिन एडवांस दस गया, मैं बुध लीक हाँ, बुध और पैदा हुए। गल सुने काका, तू जेड़ी भी लीक है साडे लिए ठीक है। देखो तुसी गल समझ क्यों नहीं रहे मेरी, ए रिश्ता नहीं हो सकता। क्यों नहीं हो सकता? हुण तुहानूं मैं किवें दसां, साडे घर दा दरवाजा ही 2.5 फुट दा, ते कुड़ी तुहाडी ते ग्रीस ला के फिर अंदर बाहर करिया करांगे, ओदा ते औखा फिर है ना जी। मामा। हां पुत्त। मैं नहीं ग्रीस लवाउणी। कोई नहीं पुत्त, मेरी ए धी लक्की डॉल है। इहनूं गौर ना वेखो, डॉल नहीं डॉल्फिन है। इहनूं नक ते रख के फुटबॉल घुमाउणा सिखाओ, इहदा ते शो बड़ा चलेगा। एवें भकाई ना मारवे, इहनूं वेख के लगदा तुहाडे घर टॉयलेट ही नहीं। इहने बचपन तों लै के हुण तक जो खादा कोल ही लई फिरदी। मतलब तेरे वल्लों ना ही समझी है। वेखो मेरी मजबूरी नूं समझो, मैं बदतमीज जिहा बंदा, मैनूं दफा करो, मैं तुहाडी कुड़ी वास्ते बहुत अच्छा रिश्ता दसांगा तुहानूं। कोई सारे एवें कहिंदे आ, कोई रिश्ता नहीं कराउंदा। चल पुत्त कर क्रेन स्टार्ट, चलिए आजा। तैनूं किहा ना मैं कुड़ी नहीं चुकणा। हैं हुण तू सो जा जाके। हां बेबे करी उठ खड़े, फिर तां नजारे बच जाणगे। बेबे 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 कूक सुती पई है। मैं की हो गया तेनू अद्धी रात नू? बेबे उठ उठ, बेबे बेबे आपां मत्था टेकण जाणा। अद्धी रात नू किथे मत्था टेकण जाणा है? बेबे मेरी बहू कुंड नहीं चुकदी। भाई नवी नवी व्याही ना संगदी संगदी ना ना करदी हुंदी है। ओ बेबे हुण तां पक्की ना कर रखी है, कहिंदी पहिलां बाबे टल्ले वाले ते जावांगे, उत्थे मत्था टेकांगे, फिर मैं कुंड चुकूंगे। फिर तां उहनें बड़ी सियाणी गल कीती है। आए करदे आं आपां सवेरे चलदे आं। बेबे बेबे मेरी गल सुन बेबे। हां जदों तक तू कपड़े लीड़े पाउणे आ उदों तक सवेर हो जाणी है। चंद्रा हौली बोल। हां गुआंढियां ने सुन लिया, ओह की सोचणगे वी भलवान तों आपदी बहू दा कुंडी चक्के गया। ओ अच्छा जी, ते फिर सियाणी गल तां मैं कीती ना। ओ किवें वे? ओ तां मैनूं कह रही सी भलवान जी कुंडी चक्को कुंडी चक्को। मैं कहा कुंड तां मैं फूक मार के चक दूं, पर मैं भलवान हुंदा, असीं पहलां बाबे टिल्ले वाले ते जावांगे, उत्थे ओहदा टिल्ला भन्नांगे वजावांगे, फिर कुंड चक्कांगे। भग जा इत्थों, भग जा पै जा। किवें छटकी तां मैनूं तेरी बहू? ਮੱਥਾ ਟੇਕ ਕੇ ਜਿਹੜੇ ਰੰਗ ਤੂੰ ਲਾਉਣੇ ਨੇ ਨਾ, ਮੈਨੂੰ ਸਭ ਪਤਾ ਤੇਰਾ। ਉਹ ਚੱਲ ਬੇਬੇ ਐਵੇਂ ਨਾ ਮਾਰਿਆ ਕਰ। ਵਧਾਈਆਂ ਜੀ, ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ। ਆ ਚੋਰੀ ਚੋਰੀ ਕਿੱਥੇ ਲੈ ਚੱਲੇ ਨੂੰ ਨੂੰ? ਮੈਂ ਚੋਰੀ ਚੋਰੀ ਕਾਹਦਾ ਕੁੜੇ, ਅਸੀਂ ਕਿਹੜਾ ਬੋਰੀ 'ਚ ਬੰਦ ਕਰਕੇ ਲੈ ਕੇ ਜਾ ਰਹੇ ਹਾਂ, ਅਸੀਂ ਤਾਂ ਬਾਬੇ ਦੇ ਮੱਥਾ ਟੇਕ ਕੇ ਫੇਰ ਘੁੰਮ। 8-9 ਘੰਟੇ ਮੈਂ ਪਹਿਲਾਂ ਹੀ ਲੇਟ ਹਾਂ, ਜੇ ਬੇਬੇ ਮੈਨੂੰ ਆਹ ਗੱਲ ਲਾਵਾਂ ਵੇਲੇ ਪਤਾ ਲੱਗ ਜਾਂਦੀ ਨਾ, ਮੈਂ ਸਿੱਧੀ ਡੋਲੀ ਟਿੱਲੇ ਵਾਲੇ ਦੇ ਮੱਥੇ ਮਾਰਨੇ 'ਚ ਘਰ ਨਹੀਂ ਲੈ ਕੇ। ਜਲਦੀ ਆ ਜਾ ਬੇਬੇ, ਆਪਾਂ ਕੀ ਲੇਟ ਹੋ ਗਏ ਹਾਂ, ਉਹ ਦੀਦਾ ਟਿੱਲੇ ਵਾਲਾ ਆ ਗਏ ਬਾਬੇ ਟਿੱਲੇ ਵਾਲੇ ਦੇ। ਓਏ ਭਾਈ ਸਾਹਿਬ ਆ ਲਾਈਨ ਚ ਲੱਗੋ ਤੁਸੀਂ। ਭਾਈ ਸਾਹਿਬ ਇਹ ਵੀ ਲਾਈਨ ਹੀ ਹੈ,
ਇਹ ਪੋਰਾ ਨਿੱਕੀ ਆ ਗੱਲਾਂ ਮਾਰਦੇ ਆ ਉਹ ਭਾਈ ਸਾਹਿਬ ਅਸੀਂ ਸਵੇਰ ਦੇ ਲਾਈਨ 'ਚ ਖੜੇ ਆ ਤੇ ਚੰਗੀ ਗੱਲ ਆ ਖੜਨਾ ਚਾਹੀਦਾ ਬਾਬਾ ਟਿੱਲੇ ਵਾਲਾ ਇੱਕ ਦਿਨ ਤੁਹਾਡੇ ਨਾਲ ਖੜੇਗਾ ਹਾਂ ਜੇ ਬਾਬਾ ਜੀ ਉੱਠ ਖੜ ਹੁਣ ਕਿੰਨਾ ਕੁ ਛਲਾ ਕੇ ਉੱਠੇਗਾ ਬਾਬਾ ਜੀ ਬਖਸ਼ ਦਿਓ ਮੇਰੇ ਗੁਨਾਹਾਂ ਨੂੰ ਪਹਿਲਾਂ ਕਰਦੇ ਕਿਉਂ ਹੁੰਦੇ ਆ ਮੈਂ ਕਰਦਾ ਕੋਈ ਨੀ ਗੁਨਾਹ ਹੋ ਜਾਂਦਾ ਜਿਵੇਂ ਤੇਰੀ ਮਾਂ ਨੇ ਕੀਤਾ ਤੈਨੂੰ ਜੰਮ ਕੇ ਕਿਉਂ ਮੇਰੀ ਮਾਂ ਨੇ ਮੈਨੂੰ ਦੋ ਮੂੰਹ ਜੰਮਿਆ ਮੂੰਹ ਤਾਂ ਤੇਰਾ ਇੱਕੋ ਹੀ ਆ ਉਹ ਵੀ ਪੂਰਾ ਨਹੀਂ ਖਬਰੇ ਸਤਮਾਹਾਂ ਜੰਮਿਆ ਤੂੰ ਭਾਵੇਂ ਸਤਮਾਹਾਂ ਜੰਮਿਆ ਕੁੜੀ ਤਾਂ ਦਿੱਤੀ ਆ ਕਿਸੇ ਨੇ ਮੈਂ ਕੁੜੀ ਕਾਹਦੀ ਦਿੱਤੀ ਆ ਡੁੱਬੀ ਆ ਡੁੱਬਣ ਨੂੰ ਬੇਬੇ ਦਰਿਆ 'ਚ ਗੋਤੇ ਲਾਉਂਦੀ ਆ ਗੱਲਾਂ ਮਾਰਦੀ ਆ ਬੁੱਕੇ ਟੇਕ ਮੱਥਾ ਤੂੰ ਕੁੜੀਆਂ ਮੱਥਾ ਟੇਕ ਟੇਕ ਆਜੋ ਚਲੋ ਤੁਸੀਂ ਟੇਕ ਕੇ ਆਜੋ ਅਜਾ ਬੁੱਗੇ ਹੁਣ ਤਾਂ ਘੁੰਡ ਚੱਕ ਕੇ ਤੁਰ ਸਾਡੀ ਵੀ ਬੱਲੇ ਬੱਲੇ ਹੋ ਜੂ ਐਡੀ ਸੋਹਣੀ ਬੈਠੀ ਆ ਬਾਬਾ ਮਸੇ ਵਾਲਾ ਮਸੇ ਮਸੇ ਬੋਲਦਾ ਪਰ ਜੋ ਬੋਲਦਾ ਸੱਚ ਬੋਲਦਾ ਬਾਬਾ ਜੀ ਤੁਸੀਂ ਮੇਰਾ ਬੇੜਾ ਪਾਰ ਲਾ ਦੇਣਾ ਮੇਰਾ ਉਜੜਿਆ ਘਰ ਵਸਾ ਦੇਣਾ ਤੇ ਇੱਕ ਲਾਲ ਵੀ ਝੋਲੀ ਪਾ ਦੇਣਾ ਬਾਬਾ ਜੀ ਇਹ ਲਾਲ ਵਾਲਾ ਕੰਮ ਤੈਨੂੰ ਆਪ ਕਰਨਾ ਪੈਣਾ ਬੱਚਾ ਬਾਬੇ ਤਾਂ ਫਾਲੀ ਝੋਲੀ ਪਾ ਸਕਦੇ ਆ ਦੇ ਅਮਰੂਦ ਬੱਚੇ ਨੂੰ ਆ ਚੱਕ ਸੰਤਾਂ ਦਾ ਆਸ਼ੀਰਵਾਦ ਬਾਬਾ ਜੀ ਅਮਰੂਦ ਨਾਲ ਲਾਲ ਹੋ ਜੂਗਾ ਉਹ ਨਾ ਹੋਇਆ ਤੇ ਦੁਆਣਾ ਦੇ ਦਿਆਂਗੇ ਬਾਬੇ ਸਭ ਜਾਣਦੇ ਕਿਹਦੇ ਘਰ ਕੀ ਚੱਲਦਾ ਉਹ ਸਾਡੇ ਘਰੇ ਤੇ ਪੱਖਾ ਵੀ ਨਹੀਂ ਚੱਲਦਾ ਹਲਾਕ ਓਏ ਨਹੀਂ ਤਾਂ ਚੱਕ ਕੇ ਗੱਡੀ ਸੁੱਟ ਕੇ ਚੌਂਕੀ ਪਹੁੰਚਾ ਦਿਆਂਗੇ ਅਬ ਮੇਰਾ ਮਤਲਬ ਹੈ ਚੌਂਕੀ ਭਰਾ ਦਿਆਂਗੇ ਉਹ ਡੇਰੇ ਤੇ ਇੱਕ ਨੇਕ ਪਰਿਵਾਰ ਆਇਆ ਉਹ ਮੁੰਡੇ ਦੇ ਮੂੰਹ ਤੇ ਨੂਰ ਹੈ ਨਾਲ ਖੜੀ ਕੁੰਡ ਵਾਲੀ ਹੂਰ ਹੈ ਹਲਾਕ ਬਾਬਾ ਮੇਰੀ ਗੱਲ ਕਰ ਰਿਹਾ ਮੇਰੇ ਚਿਹਰੇ ਤੇ ਨੂਰ ਹੈ ਤੇ ਨਾਲ ਖੜੀ ਹੂਰ ਆ ਚਿਹਰੇ ਤੇ ਨੂਰ ਹੈ ਖੁਸ਼ਕੀ ਹੈ ਮੈਂ ਨਹੀਂ ਇਹਨਾਂ ਬਾਬੇ ਨੂੰ ਮੰਨਦੀ ਆ ਜੇ ਘੁੰਡ ਚੱਕਣ ਦਾ ਰੌਲਾ ਨਾ ਹੁੰਦਾ ਤਾਂ ਮੈਂ ਕਦੇ ਨਾ ਇੱਥੇ ਆਉਂਦੀ ਆ ਪਖੰਡੀ ਬਾਬੇ ਲੋਕਾਂ ਨੂੰ ਲੁੱਟ ਕੇ ਖਾ ਗਏ ਬੇਬੇ 5 ਰੁਪਏ ਤੂੰ ਮੱਥਾ ਟੇਕਿਆ ਤਿੰਨਾਂ ਜਣਾ ਪਾ ਲੰਗਰ ਖਾਦਾ ਵੀ ਖੀਰ ਕਰਾਣਾ ਤੂੰ ਨਹੀਂ ਲੁੱਟੀ ਗਈ ਬਾਬਾ ਟਿੱਲਿਆ ਲੁੱਟਿਆ ਗਿਆ ਗੱਲਾਂ ਮਾਰਦੀ ਆ ਤਾਨਾ ਮਾਈ ਉਹ ਜਿਹਨੇ ਪੋਤਰੇ ਨੂੰ ਪੁੱਤਾਂ ਵਾਂਗੂ ਪਾਲਿਆ ਉਹਨੇ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖੀ ਬਸ ਆਪਣਾ ਸਰੀਰ ਗਾਲਿਆ ਉਹ ਮੂੰਹ ਦੀ ਬੜਬੋਲੀ ਹੈ ਦਿਲ ਦੀ ਸਾਫ ਹੈ ਠੀਕ ਹੈ ਨਾ ਬੇਬੇ ਤੇਰੇ ਬਾਰੇ ਬੋਲਦਾ ਬਾਬਾ ਪੁੱਤ ਬਾਬਾ ਜੀ ਤਾਂ ਜਾਣੀ ਜਾਣੇ ਚਲੋ ਚੱਲੀਏ ਇਹੀ ਜਿਹੀਆਂ ਰੂਹਾਂ ਦੇ ਤਾਂ ਕਿਸਮਤ ਨਾਲ ਹੀ ਦਰਸ਼ਨ ਹੁੰਦੇ ਨੇ ਬਾਬਾ ਜੀ ਮਾਰਿਓ ਮਾਰੀ ਝਾਤੀ ਇੱਧਰ ਨਹੀਂ ਇੱਧਰ ਇੱਧਰ ਤਾਂ ਮੈਂ ਨਹੀਂ ਹਜੇ ਝਾਤੀ ਮਾਰੀ ਮੰਗ ਬੱਚਾ ਕੀ ਮੰਗਦਾ ਥਾਪੀ ਇੱਧਰ ਨਾ ਮਾਰਿਓ ਇੱਧਰ ਫਿੰਸੀ ਨਿਕਲੀ ਆ ਉਹ ਫਿੰਸੀ ਨਿਕਲੀ ਤੇਰੀ ਲਾਟਰੀ ਨਿਕਲੀ ਆ ਤੁਸੀਂ 2-3 ਹੋ ਗਏ ਜੇ ਓਏ ਬਾਬਾ ਜੀ 2-3 ਕਿੱਦਾਂ ਹੋ ਗਿਆ ਮੈਂ ਤਾਂ ਅਜੇ ਕੁੰਡ ਨਹੀਂ ਚੱਕਿਆ ਹੈਗਾ ਉਹ ਮੂਰਖਾ ਪਹਿਲੇ ਦਾਦੀ ਪੋਤਾ ਸੀ ਹੁਣ ਘਰ 'ਚ ਨੋ ਖੇਡਦੀ ਹੈ ਕਿ ਨਹੀਂ ਐ ਬਾਬਾ ਜੀ ਆਪਣੇ ਪੇਕੇ ਭਾਵਾਂ ਟਾਪੂ ਸਟੂਪ ਖੇਡਦੀ ਹੋਵੇ ਐ ਸਾਡੇ ਤਾਂ ਕੱਲ ਰਾਤੀ ਆਈ ਹੈ ਓਏ ਹੋਰ ਬੜਾ ਕੁਛ ਹੋਣਾ ਸੀ ਮਾਈ ਤੂੰ ਮੁੰਡੇ ਦੇ ਵਿਆਹ 'ਚ ਕਾਲੀ ਕਰ ਗਈ ਹੈ ਕਾਲੀ ਕਾਦੀ ਬਾਬਾ ਜੀ ਕਾਲੀ ਮਹਿੰਦੀ ਲਾ ਕੇ ਤਾਂ ਮੁੰਡੇ ਦਾ ਸਾਕ ਕਰਾਇਆ ਉਹ ਸਮਝੀ ਨਹੀਂ ਮਾਈ ਮੁੰਡੇ ਦਾ ਵਿਆਹ ਹਫਤਾ ਪਹਿਲਾਂ ਹੋ ਗਿਆ ਜੇ ਮੁੰਡੇ ਨੇ ਮੱਸਾ ਤੋਂ ਪਹਿਲਾਂ ਕੁੰਡ ਚੁੱਕਿਆ ਤੇ ਘਰ 'ਚੋਂ ਕੋਈ ਬਜ਼ੁਰਗ ਚੁੱਕਿਆ ਜਾਣਾ ਹੈ ਮੈਂ ਬਾਜਾ ਓਏ ਜਮਦੂਤਾਂ ਨੇ ਤੇਰੀ ਰੂਹ ਬਾਅਦ 'ਚ ਕੱਢਦੀ ਪਹਿਲੇ ਕੋਟ ਤੇਰਾ ਜਲੂਸ ਕੱਢਣਾ ਓ ਤੈਨੂੰ ਏਦਾਂ ਖੜਨਗੇ ਜਿਵੇਂ ਟਰੈਕਟਰ ਮਗਰ ਸੁਹਾਗਾ ਖੜੀਦਾ ਗੱਲ ਸੁਣੀਏ ਮੁੰਡਿਆ ਮੱਸਾ ਤੋਂ ਪਹਿਲਾਂ ਕੁੰਡ ਚੱਕਣਾ ਤਾਂ ਦੂਰ ਜੇ ਪੱਖੇ ਨਾਲ ਕੁੰਡ ਹਿੱਲ ਵੀ ਗਿਆ ਨਾ ਤਾਂ ਤੂੰ ਹਿੱਲਣ ਜੋਗਾ ਨਹੀਂ ਰਹਿਣਾ ਆ ਗੱਲ ਸੁਣ ਬੇਬੇ ਤੂੰ ਤਾਂ ਇਹਨਾਂ ਬਾਬੇ ਯਕੀਨ ਨਹੀਂ ਕਰਦੀ ਹੁਣ ਤੂੰ ਬੜੀ ਛੇਤੀ ਮੰਨ ਗਈ ਹੈ ਨਾ ਫਿਰ ਰਿਸਕ ਲਵਾਂ ਓ ਰਿਸਕ ਦਾ ਕਾਹਦਾ ਕੰਮ ਆ ਬੇਬੇ ਸਾਰਾ ਕੁਝ ਤਾਂ ਤੂੰ ਦੇਖ ਲਿਆ ਹੁਣ ਮੈਨੂੰ ਵੀ ਦੇਖਣ ਦੇ ਕੁਝ ਬੇ ਮੈਂ ਆਪਦੇ ਪੜਪੋਤੇ ਦਾ ਮੂੰਹ ਦੇਖਣਾ ਓ ਬੇਬੇ ਇਹਦਾ ਮੂੰਹ ਮੈਂ ਦੇਖੂੰਗਾ ਫੇਰ ਹੀ ਪੜਪੋਤੇ ਦਾ ਮੂੰਹ ਦੇਖੇਗੀ ਕਿ ਤੈਨੂੰ ਚੂਰਨ ਦੀ ਪੁੜੀ ਚੋਂ ਕੱਢ ਕੇ ਪੜਪੋਤਾ ਫੜਾਦਾ ਚੂਰਨ ਦੀ ਪੁੜੀ ਚੋਂ ਨਿਕਲ ਕੇ ਆਊਗਾ ਕਹੀ ਮਰ ਜਾਂਦਾ ਹੈ ਚੱਲ ਕੁੜੀਏ ਓ ਮੈਂ ਲੁੱਟਿਆ ਗਿਆ ਓ ਬਾਬਾ ਬਸ ਜੇਗਾ ਆ ਜਾ ਬੁਕਿਆ ਚੱਲ ਚੱਲੀਏ ਆ ਜਾ ਬੇਲਾ ਜਾ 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 ਮਜ਼ਦੂਰੀ ਦੇ ਕੇ ਤੇਰਾ ਟੱਲਾ ਕਰੂੰਗਾ ਮੰਨ ਗਏ ਮੂਸੇ ਵਾਲਾ ਜੀ ਮੰਨ ਗਏ ਮੂਸੇ ਵਾਲਾ ਤਾਂ ਵੱਡੇ ਵੱਡੇ ਮਨਾ ਦਿੰਦਾ ਹੈ ਪਰ ਤੂੰ ਹੁਣ ਮੱਸਿਆ ਤੋਂ ਪਹਿਲੇ ਕੁੜੀ ਜਾ ਕੇ ਲੈ ਆਈ ਹੈ ਮੱਸਿਆ ਤਾਂ ਬੜੀ ਦੂਰ ਦੀ ਗੱਲ ਹੈ ਮੈਂ ਤਾਂ ਕੱਲ ਹੀ ਪੁੰਨਿਆ ਦਾ ਚੰਨ ਚਾੜ ਦੂੰ ਉਹ ਨਾ ਚੜਿਆ ਸਾਨੂੰ ਖਬਰ ਕਰਦੀ ਅਸੀਂ ਉਹਨਾਂ ਨੂੰ ਪੱਟੇ ਚਾੜ ਦਿਆਂਗੇ ਹਲਾਕ ਰੰਜਨ ਜੈ ਬਾਬਾ ਮੱਸੇ ਵਾਲੇ ਦੀ ਪੈਰੀ ਪੈਨੇ ਬੇਬੇ ਜਿਉਂਦੀ ਰਹਿ ਪੁੱਤ ਬੁੱਢੇ ਸੁਹਾਗਣ ਤੇਰੇ ਵੀਰ ਜੀ ਬੇਬੇ ਤੁਸੀਂ ਕਿਉਂ ਕਰੀ ਜਾਂਦੇ ਹੋ ਛੱਡੋ ਤੁਸੀਂ ਮੈਂ ਕਰਦੀ ਹਾਂ ਨਾ ਪੁੱਤ ਸਾਡੇ ਪਹਿਲਾਂ ਸਵਾ ਮਹੀਨਾ ਬਹੂ ਨੂੰ ਚੌਂਕੇ ਨਹੀਂ ਚੜ੍ਹਨ ਦਿੰਦੇ ਨਾਲੇ ਮੈਥੋਂ ਤਾਂ ਹੁਣ ਕੰਮ ਨਹੀਂ ਹੁੰਦਾ ਤੁਸੀਂ ਕਰਿਆ ਕਰੇਂਗੀ ਬੇਬੇ ਜਿੰਨਾ ਚਿਰ ਮੈਂ ਇੱਥੇ ਆ ਨਾ ਤੁਸੀਂ ਕੁਛ ਨਹੀਂ ਕਰੋਗੇ ਸਭ ਕੁਛ ਮੈਂ ਕਰਾਂਗੀ ਜਿੰਨਾ ਚਿਰ ਦਾ ਮਤਲਬ ਕੀ ਉਹ ਤੂੰ ਹੁਣ ਸਾਰੀ ਉਮਰ ਇੱਥੇ ਹੀ ਰਹਿਣਾ ਹਾਂ ਬੇਬੇ ਤਾਂ ਕੋਈ ਪਤਾ ਨਹੀਂ ਵੀ ਕਿੰਨਾ ਚਿਰ ਕੱਢੇ ਬੇ ਤੂੰ ਤੜਕੇ ਤੜਕੇ ਪਹਾੜੀ ਕਾ ਕਾ ਕਰੀ ਜਾਣਾ ਚੁੱਪ ਕਰ ਜਾ ਉਹ ਬੇਬੇ ਚਾਹ ਹੀ ਬਹੁਤ ਚੱਲ ਪੁੱਤ
ਤੂੰ ਪ੍ਰਸ਼ਾਦ ਬਣਾ। ਹਾਂਜੀ ਆਹ ਪਈਆ ਕੜਾਹੀ ਆਹ ਕਿਹੋ ਪਿਆ ਖੰਡ ਪਈ ਹੈ। ਬੇਬੇ ਤੁਸੀਂ ਬਹੁਤ ਸਵੇਰ ਦਾ ਕੰਮ ਕਰ ਲਿਆ, ਤੁਸੀਂ ਹੁਣ ਉੱਠੋ ਤੇ ਪਾਠ ਪੂਜਾ ਕਰੋ। ਇਹ ਉੱਠ ਬੇਬੇ। ਹਾਏ ਬੇਬੇ ਤੂੰ ਕਿੰਨੀ ਭਾਰੀ ਹੈ, ਜੇ ਮਾੜਾ ਟਾਈਮ ਹੈਗਾ ਤਾਂ ਮੈਂ ਤੂੰ ਚੱਕੀ ਨਹੀਂ ਜਾਣੀ। ਮਰ ਜਾਣਿਆ ਤੂੰ ਮੈਨੂੰ ਮਰੀ ਨੂੰ ਹੀ ਭਾਲਦਾ, ਕਰਦਾ ਕੀ ਹੈ ਬਾਣਕਪੂਰ ਰਾਜਾ। ਮੈਂ ਕਿਹਾ ਬੁੱਗਾ ਜੀ ਥੋੜਾ ਜਿਹਾ ਧਿਆਨ ਨਾਲ ਪ੍ਰਸ਼ਾਦ ਬਣਾਇਓ, ਕਿਤੇ ਤੱਤਾ ਖੁਰਪਾ ਨਾ ਲਵਾ ਲਿਓ, ਹੋਰ ਨਾ ਕੁੰਡ ਚੱਕਣ ਦੋ, ਪਹਿਲਾਂ ਹੀ ਜ਼ਖਮੀ ਹੋ ਜਾਈਓ। ਹਾਏ ਬਾਬਾ ਮੈਨੂੰ ਤਾਂ ਚਾਅ ਹੀ ਬਹੁਤ ਹੈ।